ਨਹੀਂ ਇਹਨੂੰ ਲਾਓ, ਹਿਲਦਾ ਨਹੀਂ। ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਓ ਸਾਰੇ ਨੂੰ ਲਾ ਦੇ। ਤੂੰ ਵੀਡੀਓ ਤੇ ਛਾਇਆ ਪਿਆ, ਲੋਕੀ ਤੈਨੂੰ ਬਹੁਤ ਦੇਖ ਰਹੇ ਆ। ਤੈਨੂੰ ਲੋਕ ਬਹੁਤ ਦੇਖ ਰਹੇ ਆ। स्पीकर में किसी तरह का स्पीकर कितनी देर लगती है पैसे में? साल का लग जाता। साल वीडियो बनाइए फिर ਕਾਕਾ ਇੱਕ ਮਿੰਟ ਬਹੁਤ ਹੈ। ਬਸ ਠੀਕ ਆ। ਬਾਹਰ ਨਿਕਲਿਆ ਸਾਗੋ ਗੱਡੀ ਦੇ। ਕਾਕਾ ਗੱਡੀ ਥੱਲੋਂ ਬਾਹਰ ਨਿਕਲਣਾ। ਇੱਕ ਜੱਕ ਲਈ ਵਾਪਸ ਆ ਰਿਹਾ ਵਾ। ਕੁੜ ਕੇ ਰੱਖ ਸਾਹ, ਕੁੜ ਕੇ ਰੱਖ। परे यहाँ तो थोड़ा परे थोड़ा। हाँ यार होया बुद्धि भैन दिन दे दिए कम दिन दे दिए हटा दे लगे पा दे। हाँ बस सही पा दे। चल बिलाल कावले कर इनू दे दे कर। चल रुक जा। वीडियो बनाओ मैं एक तरीके से कराओ मेरा नहीं हो गया। निकल गया चल। इधर आ मैं देखना बंदा आता है। बंद कर दो। मन लगता आप वैसे चुक ला था बला roll down. फिर खिला रहा मैं तो नहीं रानी नहीं दिया बिच यार क्या रानी टाइगर दी मूवी ਉਹ ਖੋਲਣ ਵਾਲੀ ਕਿੱਥੇ ਆ?
ਬਾਹਰ ਨਹੀਂ ਨਿਕਲੇਗਾ। ਜਿੰਗਲ ਅੱਧੀ ਹੈਗੀ, ਜਿੰਗਲ ਹੈਗੀ। ਆਇਆ ਉਹਦਾ ਭਰਾ ਨਹੀਂ ਲੱਗੇ ਆ। ਹਾਂ ਲੇਟ ਹੋ ਗਏ ਉਹ ਸਾਰਾ ਕੁਝ ਤੋੜ ਨਹੀਂ ਹੋਇਆ। ਅੱਛਾ ਹਾਂਜੀ ਮੈਂ ਹੀ ਕੱਪੜੇ ਬਦਲਨੇ ਉਹ ਵੇਖੋ ਮੈਂ ਅੱਜ ਜਦੋਂ ਚਲਾ ਨਹੀਂ ਹੁੰਦਾ। ਬਲਾ ਜੋ ਕਾਬਲਾ ਕੱਢਣਾ ਹੈ ਨਾ, ਆਵਾਜ਼ ਨਹੀਂ ਪਾਲੇ ਪਾਸੇ ਚਲੇ ਜਾਣਾ ਵਾ। ਸਹੀ ਹਾਂਜੀ ਰਾਣਾ ਹਾਂ ਰਾਣਾ ਥੋੜਾ ਤੇਜ਼ ਕਰ ਚਲੋ ਆਰਾਂਗੇ ਸਾਹਮਣੇ ਵਾਲੇ ਪਾਸੇ ਇਸ ਵੀ ਸਾਹਮਣੇ ਵਾਲੇ ਪਾਸੇ ਦੇਖ ਲਵਾ ਫੋਟੋ ਕਰਾਣੀ ਤੇ ਇਹਦੇ ਮੇਰੇ ਭਰਾ ਹਨ ਜਿਹੜੇ ਮੇਰੇ ਭਰਾ ਨੇ ਮੰਗਣਾ ਕਿਹੜਾ ਚੱਲ ਬੁਲਾ ਲਿਆ ਬਾਹਰ ਵੀ ਲੈ ਤੂੰ ਛੱਡ ਦੇ। घुमा के साथ पास बड़ा थले ना सिस्टम ਤਾਂ ਦੇਖੀਏ ਕਾਬਲੇ ਗਲਤੀ ਹੈ ਭਈਆ ZX ਦਾ। ਐਕਸਲ ਦੇ ZX ਦਾ। ਨਹੀਂ ZX ਤੇ Cuma Para ke ਰਾਣਾ ਲਾ ਯਾਰ ਰਾਣੇ ਲਾਉਂ ਟਾਈਮ ਨਾ ਆਇਆ ਕਰਨਾ ਕਰੋ ਹਟਾ ਦੇ ਹੱਬ ਭਾਈ सीधी कर ला। चलो ਆਏਗਾ ਭਾਈ ਉਹ ਚੈੱਕ ਕਰਨ ਲਿਆ ਮਿਸਤਰੀ ਹਾਂ ਚਲੋ पेज का अस्सलाम वालेकुम भाजी। हाँ जी
ਕੋਈ ਨਹੀਂ ਅਜੇ ਤੱਕ ਤਾਂ ਨਹੀਂ ਆਈ। ਚੱਲ ਬੇਫਿਕਰ ਹੋ ਜਾ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਹੁਕਮ ਕਰਨਾ ਤਿਆਰ ਹੋ ਜਾਏਗੀ। ਤੁਸੀਂ ਚੱਲ ਹੋਇਆ ਭੇਜੋ, ਬਣ ਜਾਂਦੀ ਹੈ। ਚੱਲ ਚੰਗੀ ਤਰ੍ਹਾਂ ਘੁਮਾ ਇਹਨੂੰ, ਹਿਲਾ ਕੇ ਦਿਖਾ। ਚਲੋ ਬਲਾਲ ਓਏ ਐਮ ਚਲੋ ਜੀ ਆ ਰਿਹਾ ਮੈਂ। ਫੋਨ ਕਰ ਦੀ ਦਾਣੀ ਉਧਰ ਸਾਹਮਣੇ ਹੋਈ। ਇੱਕ ਮਿੰਟ ਚੱਲ ਕੱਢ ਬਾਹਰ ਚੋਂ ਆਇਆ। मध्य की हमारे देने लग गया ना अहमद है ना। ਪਾਣੀ ਲੱਗ ਗਿਆ ਭਾਈ ਕਿੰਨੇ ਪਿਆ ਭਾਈ ਹੋ ਗਏ ਓਕੇ ਦੇ ਬਸ ਬਾਬਾ ਜੀ ਚਾਰ ਪਾਣ ਦੇ ਨੇ। हाँ जी शराब पै रहे हैं आए हुने ਆਏ ਨੇ ਇੱਥੇ ਆਇਆ ਭਾਈ ਇੱਕ ਭਾਵੇਂ ਇੱਧਰ ਮੇਰੀ ਗੱਲ ਸਟਾਪ ਯਾਰ ਕੰਮ ਕਰੀਦਾ ਹੁੰਦਾ ਵਾ ਵੀਡੀਓ ਬਣਦੀ ਹੋਵੇ ਨਾ ਸਟਾਪ ਬਣਦੀ ਅੱਛਾ ਮੇਰੀ ਗੱਲ ਚਾਹੇ ਆਪ ਲੈ ਪਿਆ ਮੈਟਰੋ ਤੇ मैट्रो जाता हूँ ना मैं अंकल के नाल मैट्रो से आया छोटी मैट्रो से ਮੈਂ ਜਾਨਾ ਕਦੀ ਕਿਤੇ ਜਾਨਾ ਵਾ ਆਨਾ ਨਹੀਂ ਆ हाँ बोल ਆਣ रहे ਲੱਗੇ ਆ ਨਾ ਭਾਜੀ ਵੈਸੇ ਉਹ ਗੱਡੀ ਬੜੀ ਵੀ ਹੈ ਸਕੂਟਰੀ हाँ बोल दिया काम बरकत बलाल हाँ क्यों विंगी चलन रही है ਕੰਮ ਵੀ ਕਾ आए ने ਬਚ ਗਿਆ आ गया ਉਹਦਾ ਮਜ਼ਾ ਆ ਰਿਹਾ ਉਹ ਭੈਣ ਵਿੱਚ ਲਾਈਟ ਚੱਲਦੀ ਹੈ ਨਾ ਜਿਹੜੀ ਉਹਨੇ ਇਹ ਬਹੁਤ ਚਮਕ ਆਈ ਹੈ। ਲਓ ਜੀ ਆ ਜਾਓ ਹਮਦਾ ਜੀ ਆ ਜਾਓ ਉਹ ਕੰਮ ਇਹ ਕਰਦੇ ਕਿ ਉਹ ਕਰਦਾ ਵਾ ਐਨ 1500 ਰੁਪਿਆ ਕਿਹਾ ਸੀ ਫਾਈਨਲ 1200 ਰੁਪਿਆ ਕਿਹਾ ਸੀ ਅੱਛਾ ਕੰਮ ਅਸੀਂ ਕਰਦੇ ਪੈਸੇ
चल बस कर बस ਲੈ ਲੈ ਆਂਦਾ ਲੈ ਲਿਆ ਕੋਲੋਂ ਭਾਈ ਦੇ ਪਾ ਦੇ ਆ ਗਿਆ ਸੀ ਮਾਰ ਦੇ ਬਲਾਲ ਤੇਰੇ ਥੋੜੇ ਕੋਲ ਡਰਦਾ ਨਹੀਂ ਇਹ ਥੋੜਾ ਨਹੀਂ ਨਿਕਲਦਾ ਪਈ ਰਹਿੰਦੇ ਮੈਂ ਹੋ ਗਈ ਤੇਰੀ ਓਕੇ ਲੋਕੀ ਦੀ ਲੈ ਆ ਬਸ ਮੈਂ ਮਲਾਕ ਨੂੰ ਬੁਲਾ ਲਗੇ ਅੱਛਾ ਆਪਾਂ ਕਾਬਲੇ ਐਡ ਕਰੀਏ ਤੇ ਸਪਾੜ ਲਾ ਦਈਏ ਮੈਂ ਹੀ ਤੇਰੇ ਰੱਖਣ ਤੇ ਕੁਰਬਾਨ ਜਾਈਏ ਦੋਨਾਂ ਦੇ ਕੁਰਬਾਨ ਜਾਈਏ ਤੇਰੇ ਰੱਖਣ ਵਾਲਿਆਂ ਦੇ ਨਹੀਂ ਨਹੀਂ ਤੇਰੇ ਰੱਖਣ ਤੇ ਠੀਕ ਹੈ ਰੱਖ ਕਾਬਲਾ ਠੋਕ ਸਾਈਂ ਯਾਰ ਕਾਰੀਗਰ ਨਹੀਂ ਠੀਕ ਆ ਸਾਜੀ ਕਾਬਲਾ ਲਾਓ ਤੁਸੀਂ ਠੋਕੋ ਕਾਬਲਾ ਠੋਕੋ ਹਾਂ ਆ ਜ਼ਮੀਨ ਤੇ ਪਿਆ ਰਹਿਣ ਦਿੰਦਾ ਇਹਨੂੰ ਸਾਰੇ ਕਾਬਲੇ ਭਰੋਦੇ ਬਸ ਕੌਣ ਸੀ ਹਾਂ ਬੜੇ ਗਏ ਜਾਨੀ ਥੱਪਾ ਰੱਖ ਠੋਕ ਤੇ ਥੱਪਾ ਰੱਖ ਦੇ ਕੋ ਸਮਾਨ ਲਿਆਓ ਇਹ ਸਮਾਨ ਮੈਂ ਲਾਣਾ ਵਾ ਭਾਈ ਲਿਆਓ ਆ ਪਿਆ ਸਮਾਨ ਆ ਦੇ ਬਸ ਠੀਕ ਆ ਬਾਥੋਂ ਚੱਕਣਾ ਮੈਥੋਂ ਟੇਡਾ ਨਹੀਂ ਲੱਗਦਾ ਕਿ ਤੁਹਾਨੂੰ ਹਜੇ ਵੀ ਇਹ ਕਾਹਦੇ ਦੀ ਬਾਤ ਨੂੰ ਆਈ ਵਾਹ ਵਾਹ ਸਾਜੀ ਤੇ ਇਹਨਾਂ ਨੂੰ ਗੱਪ ਗੱਪ ਇਸ ਦਾ ਫਲੈਗ ਸ਼ੋਅ ਕਰਦੇ ਕਾਲਾ ਡਾਲਦਾ ਅਮਾ ਨਾ ਨਟ ਇਹ ਮਲੰਗ ਹੈ ਹੀ ਮਲੰਗ ਮਲੰਗ ਦੇ ਪੈਰਾਂ 'ਤੇ ਡਿੱਗ ਪੈਣੀ ਹੈ ਅਰੇ ਮਲਾਂਗੇ ਜੀ ਵੀ ਇੱਧਰ ਇੱਧਰ ਚੋਰ ਚੁੱਕ ਕੇ ਲੱਗ ਚਲਾ ਅਕੜੋ ਇੱਕ ਮਿੰਟ ਆ ਬਈ ਨਹੀਂ ਪਾਣੀ ਓਏ ਇੱਕ ਮਿੰਟ ਪਾਲਾ ਪਾਲਾ ਚੱਲ ਚਲੋ ਜੀ ਖਿੱਚ ਲਾ ਚਲੋ ਭੈਣ ਸਾਲੇ ਨੇ ਸਾਫ ਹੀ ਕੀਤੀ ਭਾਈ ਚੰਗੀ ਤਰ੍ਹਾਂ ਸਾਹ ਕੀਤੀ ਟਾਕੀ ਮਾਰੀ ਆ ਮੈਂ ਕਹਿਣ ਲੱਗਾ ਚੰਗਾ ਨਹੀਂ ਸਾਫ ਕੀਤੀ ਬਾਬਾ ਹੀ ਬਾਬਾ ਮੈਂ ਨਹੀਂ ਦੌੜਦਾ ਬਲਾ ਜੀ ਤੁਸੀਂ ਦੌੜ ਜਾਓ ਹਾਂ ਮਜ਼ਦੂਰੀ ਤਾਂ ਖਾ ਲਈਏ ਮਜ਼ਦੂਰੀ ਗੱਲ ਭਾਈ ਮੈਂ ਕਿਹੜਾ ਕਰਨਾ ਉਹ ਮਲਾਂਗਾ ਤੈਨੂੰ ਕਰਕੇ ਤੇ ਅੰਦਰ ਇੱਧਰ ਮੂੰਹ ਕਰਕੇ ਗ੍ਰੀਸ ਮਾਰ ਸ਼ੁਕਰੀਆ ਰਸਮਾਨ ਮਲਾਂਗਾ ਦੀ ਮਲਾਂਗਾ ਸਾਹਿਬ ਇੱਧਰ ਨੂੰ ਮੇਰੇ ਵੱਲ ਨੂੰ ਤੁਹਾਨੂੰ ਹੱਬ ਦਿੱਤੀ ਨਾ ਆਇਆ ਨੂੰ ਭੈਣੇ ਹਾਂ ਇੱਧਰ ਇੱਧਰ ਆਇਆ ਹੁਣ
ਅੱਲਾਹ ਕਾਸਰ ਕੋ 30 ਤੇ 2 ਜਿਹੜੇ ਰੋਟੀ ਓਏ ਲੈ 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 ਸਟਾਰ ਹੋਇਆ? ਹੁੰਦੇ ਆ ਜਾ ਜਾ ਕੀ ਹੋਇਆ ਕਾਸਰ ਰੁਪਏ 2 ਤੇ ਹੁੰਦੇ ਨੇ ਸਟਾਰ ਨੇ 15 20 ਇੱਧਰ ਲੱਗ ਗਏ ਉਹ ਵੀ ਯਾਰ ਸੀਲ ਠੋਕ ਦੇ ਓਕਾ ਐਵੇਂ ਦਾ ਸੀਲ ਠੋਕ ਦੇ ਨਹੀਂ ਇਹਨੇ ਖਰਾਬ ਕਰ ਦੇਣੀ ਹੈ ਨਹੀਂ ਕਰਦਾ ਤਾਂ ਫਿਰ ਜਾਣ ਤੋਂ ਜੇ ਖਰਾਬ ਕਰ ਉਹ ਨਹੀਂ ਕਰਦਾ ਮੈਂ ਥੋੜੇ ਮਾਰਨੇ ਤੇ ਉਹ ਬਰੀਕ ਦੀ ਕੋਈ ਥੋੜੀ ਲੈ ਯਾਰ ਥੋੜੀ ਲੈ ਜੀ ਥੋੜਾ ਮੈਦਾਨ ਲੈ ਭੈਣ ਚੋ ਕੰਮ ਹੀ ਮੁਕਾਓ ਉਹ ਤੇ ਜਿਹੜੇ ਬੰਦੇ ਦੀ ਵੀਡੀਓ ਬਣਾਉਂਦੇ ਆ ਨਾ ਬੜਾ ਫੇਮਸ ਬੰਦਾ ਵਾ ਉਹ ਵਿੰਗੀ ਹੋ ਗਈ ਉਹ ਵਿੰਗੀ ਹੋ ਗਈ ਖਰਾਬ ਹੋ ਉਹ ਕਰਦੀ ਗਈ। ਵਿੰਗੀ ਇਧਰ ਉਹਦੇ ਵਿੱਚੋਂ ਕੱਟੇ ਜਾਣੇ ਪੈਸੇ ਇੱਕ ਮਿੰਟ ਯਾਰ ਦੋਸਤਾ ਆਪ ਸਾਰੇ ਗਰੀਸ ਹੋ ਗਰੀਸ ਤੁਸੀਂ ਕਰਵਾ ਦਿੱਤੀ ਯਾਰ ਮਲਾਂਗ ਨਹੀਂ ਹੈਲਪ ਕਰ ਬਾ ਠੀਕ ਆ ਉਹ ਬੈਰੰਗ ਥੱਲੇ ਡਿੱਗ ਪਏ ਪਹਿਲੇ ਮਲਾਂਗ ਨੇ ਕਿਸੇ ਨੂੰ ਨਹੀਂ ਲਿਖਾ ਚੱਲ ਲੋੜਾ ਬਣਾ ਲਓ ਸਹੀ ਆ ਇਹਦਾ ਸਾਡੀ ਮਰਜ਼ੀ ਆ ਤੁਹਾਡੀ ਸਹੀ ਆ ਮਾਰ ਸਾਡੀ ਤੁਸੀਂ ਚੇਕਣਾ ਨਹੀਂ ਲੱਗਣਾ ਅੱਛਾ ਦਾਦਾ ਆ ਕਹਿ ਜ਼ਿੰਦਾਬਾਦ ਮਿਸਤਰੀ ਨੂੰ ਤੁਸੀਂ ਗੱਲਾਂ ਕਰੀ ਜਾਂਦੇ ਸੀ ਸਾਰੇ ਅਸੀਂ ਕੋਈ ਨਹੀਂ ਤੂੰ ਹੀ ਕਰਨ ਦਿਆ ਸੀ ਉਹ ਸਾਹ ਮੈਂ ਦਿੰਦੇ ਕਿਤੇ ਗੱਲ ਇਹੀ ਹੁੰਦੇ ਕਹਿ ਕੇ ਲਾਉਂਦੇ ਸੀ ਸਾਈਂ ਨੂੰ ਕੰਮ ਨਹੀਂ ਕਰਨਾ ਹੁੰਦਾ ਐ ਲੰਨ ਮੇਰਾ ਪਾਣੀ ਦੇ ਥੱਲੇ ਲਾ ਯਾਰ ਜਿਹੜੀ ਇਹਨੂੰ ਕਰਨ ਦੋ ਸਾਰੀ ਯਾਰ ਉਹਨੂੰ ਕਰਨ ਦੋ ਉਹ ਚਲਾ ਮਿੰਦਰ ਉਹ ਕਾ ਪਾਣੀ ਦੇਣਾ ਉਹ ਆਹ ਪਲੇ ਚੈੱਕ ਕਰੋ ਉਹ ਗੱਡੀ ਨਾਲ ਸਿੱਟ ਦੀ ਮੈਂ ਦੇਖਾ ਲਿਆ ਆਲਾ ਪੈਸਾ ਨਹੀਂ ਨਹੀਂ ਠੀਕ ਆ ਪਲੇ ਠੀਕ ਆ ਨੂੰ ਲਾ ਚਿੰਗੜਾ ਟਾਈਟ ਕਰ ਉਹ ਟਾਈਟ ਕਰਕੇ ਹਲਕਾ ਲੂਜ਼ ਕਰ ਟਾਈਟ ਕਰ ਜਰਾ ਮਲੰਗ ਦਾ ਸੀੜੀ ਏਡਾ ਵੱਡਾ ਕਦੀ ਮਲੰਗ ਬਣੇ ਨੂੰ ਮੈਂ ਤੈਨੂੰ ਪੈਸੇ ਨਹੀਂ ਦੇਣੇ ਫਿਰ ਬਾ ਬਹੁਤ ਅੱਗੇ ਨਾ ਦੁਕਾਨੇ ਸਾਰੀ ਆਹੋ ਮਲੰਗ ਜੀ ਕਿਤੇ ਸਹੀ ਮਿਸਤਰੀ ਕੰਮ ਕਰ ਰਿਹਾ ਕਿ ਨਹੀਂ ਤੇ ਅਸੀਂ ਨਾ ਵੇ ਅੱਗੇ ਰਸਤੇ ਜਾਂਦੇ ਉਹਨਾਂ ਦਾ ਵੀਲ ਖੁੱਲਿਆ ਕਰਦੇ ਅਗਲੇ ਨੱਟ ਚੜਾਈ ਯਾਰ ਵੀਰ ਆਪ ਚੈੱਕ ਕਰਦੇ ਯਾਰ ਪੁਰਾਣੀ ਨਾਲ ਦੇ ਨਹੀਂ ਕੋਈ ਚਾਹ ਲੱਗਦਾ ਇਹ ਆਪ ਕਰੇ ਤੇ ਯਾਰ ਇਹ ਗੱਲ ਪੂਰਾ ਕਰ ਗੱਡੀ ਗੇਜ ਰੱਖੀ ਆ ਸਾਜੀ ਨਿਊਟਰਲ ਕਰ ਸਾਧ ਓਕੇ ਕਰ ਦਿਓ ਬਲਾਂਗੇ ਓਕੇ ਕਰ ਦੇ ਓਏ ਇੱਕ ਮਿੰਟ ਯਾਰ ਸਾਹ ਲੈ ਲਾ ਸਾਰਾ ਕਰ ਦਿਓ ਠੀਕ ਆ ਠੀਕ ਆ
ਲਗਾ ਦੂਸਰਾ ਨੇ ਦੇਗਾ ਪਲੇਟ ਰੱਖ ਦੇ ਪਹਿਲੇ ਸਾਹ ਹੋਇਆ ਨਟ ਲਾ ਦੇ ਇਹਦੇ ਨਾਲ ਉਹ ਨਟ ਬੜਾ ਚੱਲ ਮੈਂ ਮਸ਼ੀਨ ਨਾਲ ਲਗਾ ਨਹੀਂ ਆਏ ਵਿੱਚ ਆਏ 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 ਧਿਆਨ ਨਾਲ ਉਰੇ ਰੱਖ ਕੇ ਕਰੀ ਜਰਾ